नमस्कार दोस्तों, मैं हाँ थोड़ा दोस्त मनु मोड़। तो इस वीडियो में आप गल करांगे कि आप 2022 वोटर कार्ड अपने मोबाइल से घर बैठे ईजीली किवें बना सकते हैं। सिंपल जहा प्रोसैस दसागा, सेम प्रोसैस तुम अपने मोबाइल से करना है, तो तुम भी ईजीली अपना वोटर कार्ड जोड़ा वो बना लोगे एंड जोड़ा तो घर ही डिलीवर भी कर दिया जाएगा। एंड दोस्तों, वीडियो स्टार्ट करने तो पहले जे यह वीडियो तुम्हें बेनीफिशियल लगती है तो प्लीज़ चैनल में सबसक्राइब कर लियो, तो एक प्यारा जहा कमेंट जरूर कर दो। ओके दोस्तों, हुण करना कि अपने मोबाइल के क्रोम ब्राउज़र में जाना है, तो क्रोम ब्राउज़र में जाके आप गूगल में सर्च करना है NBSP। आप सर्च करेंगे तो यह फर्स्ट जी साइट है www.NBSP अपने को शो हो जाएगी। हूँ आप इस क्लिक कर लेंगे, इस तो बाद इन्हों का ऑफिशियली पोर्टल है जो अपने को ओपन हो जाएगा। हूँ आप करना कि उपर 3 डॉट दिख रहे अपन, इस पर जाके आप डैस्कटॉप साइट इस ऑन कर लेंगे। हूँ इस तरह का पोर्टल अपने को ओपन हो जाता है। इस तो बाद काफ़ी ऑप्शन अपन मिल जाते हैं। आप इतने ब्लू कलर का जोड़ा वोटर पोर्टल लिखा है, इस पर आप क्लिक कर लेंगे। क्लिक करने तो बाद इस तरह का अपने को जोड़ा पॉपअप खुल जाएगा। हूँ जो थोड़ी आई डी इस पर पहला बनी हुई है तो आप मोबाइल नंबर से पासवर्ड फिल करके 18+4 लिख के जिन्ना भी इसका संबंध हुंदा इत्थे लॉगिन कर देंगे। जे थोड़ी आई डी नहीं बनी तो आप क्रिएट एन अकाउंट पर क्लिक करेंगे। हूँ अपनी ईमेल एड्रेस इतने फिल करनी है, तो अपना मोबाइल नंबर फिल करना है। इस तो बाद OTP आएगा, तो OTP आने तो बाद आप सबमिट करेंगे एंड थोड़ी रजिस्ट्रेशन ID तो पासवर्ड क्रिएट हो जाएगा। मेरी ID है जी पहला ही इससे बनी हुई है, तो हूँ मैं जल्दी अपना मोबाइल नंबर अपना पासवर्ड इतने फिल करके लॉगिन कर लेना। एंड लॉगिन करने तो बाद इस तरह का नया पेज अपने सामने ओपन हो जाएगा। उपर आप देख सकते हैं न्यू वोटर रजिस्टर। जो तुम नवा वोटर कार्ड बनाना तो इस पर क्लिक करेंगे। जो वोटर कार्ड में कोई करैक्शन करनी है तो सैकेंड ऑप्शन से आप क्लिक करेंगे। जे शिफ्ट करना अपना वोटर कार्ड तो आप शिफ्ट टू अदर प्लेस से क्लिक करेंगे। इस तो बाद रिप्लेसमेंट करनी है वोटर ID की तो आप इस पर क्लिक करेंगे। जो वोटर कार्ड डिलीट करना तो आप वोटर डिलीटेशन ऑफ वोटर कार्ड से क्लिक करेंगे। अपनी वीडियो का मेन मोटिव की है नया वोटर कार्ड रजिस्ट्रेशन करना, तो आप न्यू वोटर रजिस्ट्रेशन पर क्लिक कर लेंगे। इस तो बाद इस तरह का फॉर्म अपने सामने ओपन हो जाएगा। इस तो बाद देखो नाम आ गया क्योंकि मैं ऑलरेडी इतने रजिस्टर किया हुआ, बाकी पूरी डिटेल आ गई है। तो आप इसमें लेट्स स्टार्ट आप क्लिक कर देंगे। इस तो बाद लेट स्टार्ट तो क्लिक करने तो बाद अगे अपना इस तरह का फॉर्म ओपन हो जाता है। इतने अपने तो पूछा गया है आर यू अपलाइंग वोटर कार्ड फर्स्ट टाइम, पहली बार आप वोटर कार्ड अप्लाई कर रहे हैं। जो तुम फर्स्ट टाइम अप्लाई कर रहे हो तो यस कर दो, नहीं जो सैकेंड टाइम मतलब कि करैक्शन करुक्शन करनी है तो आप नो कर देंगे। तो मैं फर्स्ट टाइम अपना वोटर कार्ड अप्लाई कर रहा तो इतने यस से क्लिक कर दूंगा। क्लिक करने तो बाद आप सेव एंड कंटिन्यूस से क्लिक कर देंगे। इस तो बाद अपने तो पूछा गया आर यू सिटीजन ऑफ इंडिया, तो आप इंडियन सिटीजन हाँ तो यस आप लिख देंगे, यस IM इंडियन सिटीजन रेजिडेंट इन इंडिया, यस से आप क्लिक कर देंगे। फर्स्ट से एंड सेव एंड कंटिन्यूस से आप क्लिक कर देंगे। इस तो बाद आप करना कि अपनी डेट ऑफ बर्थ इतने फिल करनी है। सब तो पहले आप ईयर सिलेक्ट कर लेंगे, उस तो बाद मंथ सिलेक्ट कर लें एंड उस तो बाद डेट सिलेक्ट करनी है। तो इस तो बाद प्लेस ऑफ बर्थ आप इतने फिल कर लेंगे कितने अपना जन्म होया है। इस तो बाद स्टेट सिलेक्ट करनी है, डिस्ट्रिक्ट सिलेक्ट करनी है, जिहड़े इस तो बाद जिहड़ा डाकूमेंट आप सिलेक्ट डेट बर्थ ऑफ डाकूमेंट जिहड़ा भी अपने को है वह इतने आप क्लिक कर लेंगे। इन्हां विचों आप की कर सकते हैं बर्थ सर्टिफिकेट, इंडियन पासपोर्ट, पैन कार्ड, ड्राइविंग लाइसेंस, आधार या कोई होर दसवीं या अपना दसवीं या अठवीं क्लास का जो सर्टिफिकेट है या पंजवीं या अठवीं की मार्कशीट आप इतने अपलोड कर सकते हैं एज ए डेट ऑफ बर्थ प्रूफ। एंड हूँ उपर आप जो भी डाकूमेंट इतने सिलेक्ट किया, एग्जाम्पल के तौर पर मैं आधार इतने सिलेक्ट किया आधार कार्ड, हूँ आप उसकी फोटो खिंच के अपलोड करनी है। साफ जी फोटो खिंचनी है, मतलब बिल्कुल क्लीयर फोटो होनी चाहिए है। वह आप डिजीलॉकर जो सेव की तो डिजीलॉकर कर सकते हो, वरना आप डायरेक्टली अपलोड भी कर सकते हैं। इतने कि सिलेक्ट टू फाइल अपलोड से आप क्लिक करके अपनी फोन की गैलरी में चले जाएंगे, उत्थे आप फोटो सिलेक्ट करनी है एंड अपलोड कर देनी है। इस तो बाद आप एज डिकलरेशन फॉर्म इतों डाउनलोड करके उसका प्रिंट कढ़वा के उसमें फिल करके एंड फिर उसकी फोटो खिंच के सिलेक्ट फाइल टू अपलोड से क्लिक करके एज डिकलरेशन फॉर्म की फोटो खिंच के आप अपलोड करनी है। डाउनलोड किमें करना है, डाउनलोड एज डिकलरेशन से आप क्लिक करेंगे तो इस तरह का फॉर्म अपने को डाउनलोड हो जाएगा। डाउनलोड से आप क्लिक करता हूँ इस तरह का फॉर्म अपने को ओपन हो जाता है। हूँ इतने आप फिल की करना है, सब तो पहले अपना नेम फिल करना, जो भी तुहाडा नेम है आप फस्ट ब्लैंक आप फिल कर देंगे। उस तो बाद अपना फादर नेम, उस तो बाद RO जिथे लिखा है उत्थे आप करना अपना
ਜਿਹੜਾ ਐਡਰੈਸ ਆ ਉਹ ਇੱਥੇ ਫਿਲ ਕਰ ਲਾਂਗੇ ਐਂਡ ਨੀਚੇ ਜਿੱਥੇ ਕੰਸਟੀਟਿਊਸ਼ਨ ਲਿਖਿਆ ਹੋਇਆ ਉੱਥੇ ਆਪਣਾ ਵਿਧਾਨ ਸਭਾ ਜਿਹੜੀ ਵੀ ਵਿਧਾਨ ਸਭਾ ਤੁਹਾਨੂੰ ਪੈਂਦੀ ਆ ਉਸਦਾ ਆਪਾਂ ਇੱਥੇ ਨਾਮ ਲਿਖ ਲਾਂਗੇ। ਇਸ ਤੋਂ ਬਾਅਦ ਕਰਨਾ ਕੁਛ ਨਹੀਂ ਆ, ਸਿਗਨੇਚਰ ਕਰਨੇ ਨੇ ਐਂਡ ਇਸਦਾ ਪ੍ਰਿੰਟ ਦੀ ਫੋਟੋ ਖਿੱਚ ਕੇ ਆਪਾਂ ਅਪਲੋਡ ਕਰ ਦੇਣੀ ਹੈ। ਏਜ ਡਿਕਲੇਰੇਸ਼ਨ ਫੋਰਮ ਨੂੰ ਅਪਲੋਡ ਕਰਨ ਤੋਂ ਬਾਅਦ ਆਪਾਂ ਸੇਵ ਐਂਡ ਕੰਟੀਨਿਊਸ 'ਤੇ ਕਲਿੱਕ ਕਰ ਦਾਂਗੇ। ਇਸ ਤੋਂ ਬਾਅਦ ਨੈਕਸਟ ਫੋਰਮ ਜਿਹੜਾ ਆਪਣੇ ਕੋਲ ਓਪਨ ਹੋ ਜਾਵੇਗਾ। ਆਪਾਂ ਕੀ ਕਰਨੀ ਆ, ਇੱਥੇ ਆਪਣੀ ਜਿਹੜੀ ਵੀ ਆਪਾਂ ਵੋਟਰ ਕਾਰਡ 'ਤੇ ਫੋਟੋ ਚਾਹੀਦੀ ਆ ਉਸਨੂੰ ਆਪਾਂ ਸਿਲੈਕਟ ਕਰਾਂਗੇ ਐਂਡ ਆਪਣੀ ਫੋਟੋ ਨੂੰ ਅਪਲੋਡ ਕਰ ਦਾਂਗੇ। ਫੋਟੋ ਅਪਲੋਡ ਕਰਨ ਤੋਂ ਬਾਅਦ ਆਪਾਂ ਜੋ ਵੀ ਆਪਣਾ ਜੈਂਡਰ ਆ, ਮੇਲ, ਫੀਮੇਲ ਜਾਂ ਅਦਰ, ਇਸ 'ਤੇ ਆਪਾਂ ਟਿੱਕ ਮਾਰ ਕਰ ਲਾਂਗੇ। ਜੇ ਫੀਮੇਲ ਹੋ ਤੁਸੀਂ ਤਾਂ ਫੀਮੇਲ 'ਤੇ ਕਲਿੱਕ ਕਰ ਸਕਦੇ ਹੋ, ਜੇ ਮੇਲ ਹੋ ਤਾਂ ਤੁਸੀਂ ਮੇਲ 'ਤੇ ਕਲਿੱਕ ਕਰ ਸਕਦੇ ਹੋ ਐਂਡ ਇਸ ਤੋਂ ਬਾਅਦ ਆਪਣਾ ਨੇਮ ਆਟੋਮੈਟਿਕਲੀ ਇੱਥੇ ਆ ਜਾਵੇਗਾ। ਜੇ ਸਰਨੇਮ ਤੁਸੀਂ ਅਪਲਾਈ ਕਰਨਾ ਚਾਹੋ ਤਾਂ ਸਰਨੇਮ ਵੀ ਅਪਲਾਈ ਕਰ ਸਕਦੇ ਹੋ। ਨੀਚੇ ਆਪਾਂ ਪੰਜਾਬੀ ਵਿੱਚ ਆਪਣਾ ਨਾਮ ਵੀ ਚੈੱਕ ਕਰ ਸਕਦੇ ਹਾਂ ਅਤੇ ਇਸ ਤੋਂ ਇਲਾਵਾ ਜੇ ਆਪਾਂ ਸਰਨੇਮ ਵੀ ਪੰਜਾਬੀ ਵਿੱਚ ਲਿਖਣਾ ਚਾਹੀਏ ਤਾਂ ਆਪਾਂ ਇੱਥੇ ਐਡ ਕਰ ਸਕਦੇ ਹਾਂ। ਇਸ ਤੋਂ ਬਾਅਦ ਜੇ ਕੋਈ ਡਿਸੇਬਿਲਟੀ ਆ ਤੁਹਾਡੇ ਵਿੱਚ ਤਾਂ ਉਹ ਯੈਸ ਜਾਂ ਨੋ ਲਿਖ ਕੇ ਆਪਾਂ ਇੱਥੇ ਟਿੱਕ ਮਾਰ ਲਗਾ ਸਕਦੇ ਹਾਂ। ਜੇ ਹੈ ਤਾਂ ਆਪਾਂ ਇੱਥੇ ਕਰ ਦਾਂਗੇ, ਨਹੀਂ ਤਾਂ ਨੋ 'ਤੇ ਲੈਣ ਦੇਵਾਂਗੇ। ਇਸ ਤੋਂ ਬਾਅਦ ਆਪਾਂ ਸੇਵ ਐਂਡ ਕੰਟੀਨਿਊਸ 'ਤੇ ਕਲਿੱਕ ਕਰ ਦਾਂਗੇ। ਹੁਣ ਇਸ ਤੋਂ ਬਾਅਦ ਆਪਾਂ ਨੈਕਸਟ ਪੇਜ ਵਿੱਚ ਆਪਣੇ ਕਿਸੇ ਵੀ ਫੈਮਿਲੀ ਦੇ ਵੋਟਰ ਆਈਡੀ ਨੰਬਰ ਇੱਥੇ ਫਿਲ ਕਰਨੀਆਂ ਹੈ। ਮਤਲਬ ਤੁਹਾਡੇ ਫਾਦਰ ਦਾ ਵੋਟਰ ਕਾਰਡ ਆ, ਉਸ 'ਤੇ ਵੋਟਰ ਆਈਡੀ ਨੰਬਰ ਹੁੰਦਾ ਹੈ, ਜਾਂ ਤੁਹਾਡਾ ਮਦਰ ਦਾ, ਜਾਂ ਤੁਹਾਡਾ ਬ੍ਰਦਰ ਦਾ ਕਿਸੇ ਦਾ ਵੀ ਵੋਟਰ ਆਈਡੀ ਕਾਰਡ ਹੈ, ਉਸ 'ਤੇ ਇੱਕ ਨੰਬਰ ਹੁੰਦਾ, ਉਹ ਆਪਾਂ ਇੱਥੇ ਅਪਲਾਈ ਕਰਨਾ ਹੈ। ਇੰਟਰ ਦਾ ਨੇਮ ਆਫ ਰਿਲੇਟਿਵ, ਜਿਹਨਾਂ ਦਾ ਵੀ ਆਪਾਂ ਵੋਟਰ ਆਈਡੀ ਨੰਬਰ ਹੈ ਇੱਥੇ ਫਿਲ ਕਰ ਰਹੇ ਹਾਂ, ਉਹਦਾ ਨੇਮ ਲਿਖਾਂਗੇ ਅਤੇ ਸਰਨੇਮ ਜੇ ਕੋਈ ਹੈ ਸਰਨੇਮ ਲਿਖ ਦਾਂਗੇ, ਨਹੀਂ ਹੈ ਤਾਂ ਨਹੀਂ ਰਹਿਣ ਦੇਵਾਂਗੇ। ਇਸ ਤੋਂ ਇਲਾਵਾ ਇੰਟਰ ਦਾ ਨੇਮ ਆਫ ਰਿਲੇਟਿਵ, ਇੱਥੇ ਆਪਾਂ ਨੇਮ ਫਿਲ ਕਰਨਾ। ਇਸ ਤੋਂ ਬਾਅਦ ਇੰਟਰ ਦਾ ਸਰਨੇਮ, ਜੇ ਕੋਈ ਸਰਨੇਮ ਹੈ ਤਾਂ, ਮਤਲਬ ਇਹ ਆਟੋਮੈਟਿਕਲੀ ਇੱਥੇ ਫਿਲ ਹੋ ਜਾਵੇਗਾ ਪੰਜਾਬੀ ਵਿੱਚ। ਇਸ ਤੋਂ ਬਾਅਦ ਆਪਾਂ ਜਿਹੜਾ ਰਿਲੇਸ਼ਨ ਹੈ ਫਾਦਰ, ਮਦਰ ਜਾਂ ਅਦਰ, ਇੱਥੇ ਆਪਾਂ ਟਿੱਕ ਮਾਰ ਲਗਾ ਕੇ ਜਿਨ੍ਹਾਂ ਦਾ ਵੀ ਆਪਾਂ ਇੱਥੇ ਵੋਟਰ ਆਈਡੀ ਨੰਬਰ ਇੱਥੇ ਫਿਲ ਕਰ ਰਹੇ ਹਾਂ ਉਹਨਾਂ ਨਾਲ ਜੋ ਵੀ ਰਿਲੇਸ਼ਨ ਆਪਾਂ ਇੱਥੇ ਟਿੱਕ ਮਾਰ ਲਗਾ ਕੇ ਸੇਵ ਐਂਡ ਕੰਟੀਨਿਊਸ 'ਤੇ ਕਲਿੱਕ ਕਰ ਦਾਂਗੇ। ਇਸ ਤੋਂ ਬਾਅਦ ਨੈਕਸਟ ਪੇਜ ਵਿੱਚ ਆਪਣਾ ਐਡਰੈਸ ਆਪਾਂ ਫਿਲ ਕਰਨਾ। ਸਭ ਤੋਂ ਪਹਿਲਾਂ ਹਾਊਸ ਨੰਬਰ, ਜੋ ਵੀ ਆਪਣਾ ਰੀਜਨਲ ਲੈਂਗੁਏਜ ਵਿੱਚ ਇੱਥੇ ਆਟੋਮੈਟਿਕਲੀ ਇੱਥੇ ਫਿਲ ਹੋ ਜਾਂਦਾ। ਇਸ ਤੋਂ ਬਾਅਦ ਆਪਣੇ ਸਟਰੀਟ ਏਰੀਆ, ਜੋ ਵੀ ਆਪਣਾ ਏਰੀਆ ਹੈ ਉਸਦਾ ਆਪਾਂ ਨੇਮ ਇੱਥੇ ਫਿਲ ਕਰ ਦਾਂਗੇ ਐਂਡ ਆਪਣਾ ਪੋਸਟ ਆਫਿਸ ਐਂਡ ਟਾਊਨ ਜਾਂ ਵਿਲੇਜ। ਇਸ ਤੋਂ ਬਾਅਦ ਕੀ ਆਪਣਾ ਏਰੀਆ ਟਾਈਪ, ਕਿਸ ਟਾਈਪ ਦਾ ਆਪਣਾ ਏਰੀਆ ਹੈ, ਸਿਟੀ ਹੈ, ਟਾਊਨ ਹੈ ਜਾਂ ਵਿਲੇਜ ਹੈ, ਇਸ 'ਤੇ ਆਪਾਂ ਕਲਿੱਕ ਕਰ ਲਾਂਗੇ ਐਂਡ ਪਿੰਨ ਕੋਡ। ਪਿੰਨ ਕੋਡ ਕਲਿੱਕ ਕਰਨ ਤੋਂ ਬਾਅਦ ਆਪਾਂ ਇੰਟਰ ਕੋਨਸਟੀਟਿਊਸ਼ਨ ਮੈਨੂਅਲੀ 'ਤੇ ਆਪਾਂ ਟਿੱਕ ਮਾਰ ਲਗਾ ਲਾਂਗੇ। ਮੈਨੂਅਲੀ 'ਤੇ ਆਪਾਂ ਕਲਿੱਕ ਕਰਨ ਤੋਂ ਬਾਅਦ ਸਟੇਟ ਸਿਲੈਕਟ ਕਰਨੀ ਹੈ ਅਤੇ ਆਪਣੀ ਜਿਹੜੀ ਵੀ ਸਟੇਟ ਨੇ ਆਪਾਂ ਇੱਥੇ ਲਿਸਟ ਵਿੱਚ ਚੈੱਕ ਕਰ ਲਾਂਗੇ। ਇਗਜ਼ੈਂਪਲ ਦੇ ਤੌਰ 'ਤੇ ਇੱਥੇ ਮੈਂ ਪੰਜਾਬ ਸਿਲੈਕਟ ਕਰ ਲੈਣਾ। ਇਸ ਤੋਂ ਬਾਅਦ ਡਿਸਟ੍ਰਿਕਟ ਆਪਾਂ ਸਿਲੈਕਟ ਕਰਨੀ ਹੈ, ਡਿਸਟ੍ਰਿਕਟ ਆਪਾਂ ਸਿਲੈਕਟ ਕਰ ਲਈ। ਇਸ ਤੋਂ ਬਾਅਦ ਜਿਹੜੀ ਵੀ ਆਪਣੀ ਅਸੈਂਬਲੀ ਹੋਵੇਗੀ ਉਸਦਾ ਆਪਾਂ ਨੇਮ ਇੱਥੇ ਫਿਲ ਕਰਨਾ। ਇਸ ਤੋਂ ਬਾਅਦ ਆਪਣਾ ਐਡਰੈਸ ਪਰੂਫ ਆਪਾਂ ਇੱਥੇ ਫਿਲ ਕਰਨਾ। ਐਡਰੈਸ ਪਰੂਫ ਵਿੱਚ ਆਪਾਂ ਕੀ ਕੁਝ ਫਿਲ ਕਰਦੇ ਹਾਂ, ਪੂਰੀ ਲਿਸਟ ਆਪਣੀ ਇੱਥੇ ਖੁੱਲ ਜਾਂਦੀ ਹੈ। ਆਪਣੇ ਕੋਲ ਪਾਸਵਰਡ ਹੈ ਤਾਂ ਉਸਦੀ ਫੋਟੋ ਖਿੱਚ ਕੇ ਆਪਾਂ ਅਪਲੋਡ ਕਰ ਸਕਦੇ ਹਾਂ। ਇਸ ਤੋਂ ਇਲਾਵਾ ਪਾਸਬੁੱਕ ਐਟ ਲੀਸਟ 1 ਈਅਰ ਓਲਡ ਤਾਂ ਉਸਦੀ ਫੋਟੋ ਖਿੱਚ ਕੇ ਅਪਲੋਡ ਕਰ ਸਕਦੇ ਹਾਂ। ਰਾਸ਼ਨ ਕਾਰਡ, ਇਨਕਮ ਟੈਕਸ ਸਟੇਟਮੈਂਟ, ਜੋ ਵੀ ਇਹਨਾਂ ਲਿਸਟ ਵਿੱਚ ਜੋ ਵੀ ਤੁਹਾਡੇ ਕੋਲ ਹੈ ਉਸਦੀ ਆਪਾਂ ਫੋਟੋ ਖਿੱਚ ਕੇ ਇੱਥੇ ਅਪਲੋਡ ਕਰ ਸਕਦੇ ਹਾਂ। ਇਗਜ਼ੈਂਪਲ ਦੇ ਤੌਰ 'ਤੇ ਮੈਂ ਆਪਣੀ ਇੱਥੇ ਪਾਸਬੁੱਕ 'ਤੇ ਕਲਿੱਕ ਕਰ ਲਈ ਨਾ, ਬੈਂਕ ਅਕਾਊਂਟ ਦੀ ਜਿਹੜੀ ਪਾਸਬੁੱਕ ਹੈ, ਹੁਣ ਉਸਦੀ ਫੋਟੋ ਆਪਾਂ ਇੱਥੇ ਅਪਲੋਡ ਕਰ ਦੇਣੀ ਹੈ। ਸੇਵ ਐਂਡ ਕੰਟੀਨਿਊਸ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਆਪਣਾ ਆਪਾਂ ਕਿੰਨੇ ਸਾਲ ਤੋਂ ਰੈਜੀਡੈਂਸ ਆ, ਕਿ ਇਸ ਪਤੇ 'ਤੇ ਰਹਿ ਰਹੇ ਹਾਂ, ਤਾਂ ਉਸਦੀ ਆਪਣਾ ਵੇਰਵਾ ਇੱਥੇ ਲਿਖ ਦੇਣਾ ਹੈ। ਕੋਈ ਵੀ ਆਪਾਂ ਸਾਲ ਸਿਲੈਕਟ ਕਰ ਲਾਂਗੇ। ਇਗਜ਼ੈਂਪਲ ਦੇ ਤੌਰ 'ਤੇ ਮੈਂ ਰਹਿ ਰਿਹਾ ਹਾਂ ਇੱਥੇ 1998 ਤੋਂ। ਇਸ ਤੋਂ ਇਲਾਵਾ ਆਪਣਾ ਕਿੰਨੇ ਮੰਥ ਤੋਂ ਰਹਿ ਰਿਹਾ, ਤਾਂ ਇਗਜ਼ੈਂਪਲ ਕੁਛ ਵੀ ਲਿਖ ਦਿਓ ਅਤੇ 8 ਮੰਥ ਇੱਥੇ ਆਪਾਂ ਲਿਖ ਦਾਂਗੇ। ਇਸ ਤੋਂ ਬਾਅਦ ਆਪਾਂ ਕਿਹੜੀ ਥਾਂ ਤੋਂ ਇਹ ਫੋਰਮ ਅਪਲੋਡ ਕਰ ਰਹੇ ਹਾਂ, ਮਤਲਬ ਕਿਹੜੀ ਥਾਂ ਤੋਂ ਵੋਟਰ ਕਾਰਡ ਅਪਲਾਈ ਕਰ ਰਹੇ ਹਾਂ, ਉਹ ਆਪਾਂ ਇੱਥੇ ਟਾਈਪ ਕਰ ਦਾਂਗੇ ਐਂਡ ਇਸ ਤੋਂ ਬਾਅਦ ਸੇਵ ਐਂਡ ਕੰਟੀਨਿਊਸ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਪਹਿਲਾਂ ਆਪਾਂ ਨੇਮ ਆਫ ਐਪਲੀਕੈਂਟ ਇੱਥੇ ਲਿਖ ਲਾਂਗੇ ਐਂਡ ਸੇਵ ਐਂਡ ਕੰਟੀਨਿਊਸ 'ਤੇ ਕਲਿੱਕ ਕਰ ਦਾਂਗੇ। ਇਸ ਤੋਂ ਬਾਅਦ ਨੈਕਸਟ ਪੇਜ ਆਪਣੇ ਸਾਹਮਣੇ ਓਪਨ ਹੋ ਜਾਵੇਗਾ ਅਤੇ ਆਪਾਂ ਦੇਖ ਸਕਦੇ ਹਾਂ ਇੱਥੇ ਪੂਰਾ ਆਪਣਾ ਫੋਰਮ ਜਿਹੜਾ ਇਹ ਸਬਮਿਟ ਹੋ ਚੁੱਕਿਆ ਹੈ, ਮਤਲਬ ਪੂਰਾ ਅਪਲੋਡ ਹੋ ਚੁੱਕਿਆ ਫੋਰਮ। ਜੋ ਵੀ ਆਪਾਂ ਡਿਟੇਲ ਭਰਨੀ ਸੀ ਭਰ ਦਿੱਤੀ ਆ, ਹੁਣ ਆਪਾਂ ਜਸਟ ਜੇ ਐਡਿਟ ਕਰਨਾ ਚਾਹੀਏ ਤਾਂ ਐਡਿਟ ਕਰ ਸਕਦੇ ਹਾਂ। ਜੇ ਕੋਈ ਡਿਟੇਲ ਗਲਤ ਭਰੀ ਗਈ ਹੈ ਤਾਂ ਆਪਾਂ ਇੱਥੇ ਐਡਿਟ ਕਰ ਸਕਦੇ ਹਾਂ, ਨਹੀਂ ਸਬਮਿਟ ਕਰਕੇ ਆਪਾਂ ਫੋਰਮ ਨੂੰ ਸੇਵ ਕਰ ਦਾਂਗੇ ਐਂਡ ਜਿਹੜਾ ਤੁਹਾਡਾ ਵੋਟਰ ਕਾਰਡ ਆ ਉਹ ਅਪਲਾਈ ਈਜ਼ੀਲੀ ਹੋ ਜਾਵੇਗਾ। ਓਕੇ ਦੋਸਤੋ, ਇਸ ਰਿਗਾਰਡਿੰਗ ਜੇ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਵੀਡੀਓ ਵਿੱਚ ਕਮੈਂਟ ਕਰ ਦਿਓ। ਜੋ ਵੀ ਤੁਹਾਡੀ ਪ੍ਰੋਬਲਮ ਹੋਵੇਗੀ ਇਸ ਰਿਗਾਰਡਿੰਗ, ਮੈਂ ਨੈਕਸਟ ਵੀਡੀਓ ਉਸ ਦੇ ਰੂਪ ਵਿੱਚ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗਾ ਐਂਡ ਜੇ ਇਹ ਵੀਡੀਓ ਬੈਨੀਫਿਸ਼ਲ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ।